नमस्कार इंसाफ टीवी देख रहे दर्शकों का एक बार फिर तो स्वागत है। जिला गुरदासपुर विच अजे नहीं खुले सरकारी अते निजी स्कूल। दस दिए कि केंद्र सरकार अते सूबा सरकार ने आदेश जारी किए हैं कि कोरोना दी हिदायतों की पालना करते हुए सरकारी अते निजी स्कूल खोल दिए गए हैं, पर गुरदासपुर विच अजे भी स्कूल बंद हैं क्योंकि सिक्ख्या विभाग को अजे तक स्कूल खोलन का कोई लिखती आर्डर नहीं आया। इसलिए अजे तक स्कूल अगले हुक्मां तक बंद हैं, लिखती आर्डर आते ही स्कूल खोले जाएंगे। अज इस संबंधी इंसाफ टीवी से जानकारी दिंदिया होया जिला सिक्ख्या अफसर सैकेंडरी ने दसिया है कि उन्होंने मीडिया रिपोर्टों में जरूर सुनिया है कि पंजाब सरकार ने कहा है कि 15 अक्टूबर तो स्कूल खोल दिए गए हैं, पर उन्होंने लिखती रूप में सिक्ख्या मंत्री वालों कोई आदेश नहीं आए। इसलिए अजे तक सरकारी अते निजी स्कूल बंद हैं। उन्होंने कहा कि लिखती आदेश आने तो ते करोना दियां हदायतों अनुसार स्कूल खोले जाएंगे। इस स्कूल विच बच्चों की हाजिरी जरूरी नहीं होगी। बच्चों के मापे जेकर बच्चों नूं भेजना चाहते हैं तो उन्हां दी मंजूरी ते ही बच्चे स्कूल विच आ सकते हैं। देखो इंसाफ टीवी ते खास रिपोर्ट। ਤਰੀਕ ਤੋਂ ਜਿਹੜੇ ਸਕੂਲ ਨੇ ਉਹ 9ਵੀਂ ਤੋਂ 12ਵੀਂ ਕਲਾਸ ਵਾਸਤੇ ਜਿਹੜੇ ਨੇ ਉਹ ਖੋਲ੍ਹੇ ਜਾ ਸਕਦੇ ਨੇ, ਪਰ ਅਜੇ ਸਰਕਾਰ ਨੇ ਇਸ ਬਾਰੇ ਦੇ ਵਿੱਚ ਜੋ ਸਾਨੂੰ ਰਿਟਰਨ ਕੋਈ ਨਹੀਂ ਅਜੇ ਆਇਆ ਕਿ ਕਿਹੜੀਆਂ ਹਦਾਇਤਾਂ ਜਿਹੜੀਆਂ SOP ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਫਾਲੋ ਕਰਕੇ ਸਕੂਲ ਜਿਹੜੇ ਖੋਲ੍ਹੇ ਜਾਣੇ, ਕਿਉਂਕਿ COVID-19 ਦੀਆਂ ਸਾਰੀਆਂ ਇੰਸਟਰਕਸ਼ਨਾਂ ਨੂੰ ਫਾਲੋ ਕਰਦਿਆਂ ਹੋਇਆ ਹੀ ਸਕੂਲ ਖੋਲ੍ਹੇ ਜਾ ਸਕਦੇ ਨੇ। ਸੋ ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨਾਂ ਦੇ ਵੀ ਫੋਨ ਆਏ ਆ ਕਿ ਸਰਕਾਰ ਦੀਆਂ ਕੀ ਹਦਾਇਤਾਂ ਹਨ, ਪਰ ਅਜੇ ਤੱਕ ਜੋ ਗਾਈਡਲਾਈਨ ਨੇ ਉਹ ਸਾਡੇ ਤੱਕ ਨਹੀਂ ਪਹੁੰਚੀਆਂ। ਸੋ ਗਾਈਡਲਾਈਨਾਂ ਪਹੁੰਚਦੀਆਂ ਸਾਰੇ ਜਿਹੜੇ ਆ ਉਹ ਸਕੂਲ ਸਾਹਿਬਾਨਾਂ ਨੂੰ ਸੂਚਿਤ ਕਰ ਦਿੱਤਾ ਜਾਵੇਗਾ, ਔਰ ਸਾਰੀਆਂ ਗਾਈਡਲਾਈਨਾਂ ਜੋ ਵੀ COVID ਦੀਆਂ ਹਨ ਉਹਨਾਂ ਨੂੰ ਫਾਲੋ ਕਰਕੇ ਹੀ ਉਹਨਾਂ ਨੂੰ ਪਹਿਲਾਂ ਸਭੀ ਤਰ੍ਹਾਂ ਜਿਹੜਾ ਹੈ ਉਹ ਸਕੂਲ ਸੈਨੀਟਾਈਜ਼ ਕਰਕੇ ਜੋ ਜੋ ਹੋਰ ਵੀ ਹਦਾਇਤਾਂ ਨੇ ਉਹਨਾਂ ਨੂੰ ਪੂਰਾ ਲਾਗੂ ਕਰਕੇ ਫਿਰ ਹੀ ਬੱਚਿਆਂ ਨੂੰ ਸਕੂਲ ਦੇ ਵਿੱਚ ਲਾਉਣ ਦੀ ਆਗਿਆ ਹੈ। ਉਹ ਦਿੱਤੀ ਜਾਵੇ, ਉਹ ਵੀ ਬੱਚੇ 9ਵੀਂ ਤੋਂ 12ਵੀਂ ਦੇ ਹੋਣਗੇ। ਜੋ ਅਜੇ ਮੀਡੀਆ ਦੇ ਵਿੱਚ ਆਇਆ ਹੈ ਕਿ 9ਵੀਂ ਤੋਂ 12ਵੀਂ ਦੇ ਬੱਚੇ ਹੀ ਜਿਹੜੇ ਬੁਲਾਉਣੇ ਹਨ, ਉਹੋ ਹੀ ਬੱਚੇ ਜਿਹੜੇ ਆ ਉਹ ਵੀ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਆ ਪੂਰੀ ਜਿਹੜੀ ਆ ਕੰਪਲਸਰੀ ਜਿਹੜੀ ਆ ਉਹ ਨਹੀਂ ਹੋਵੇਗੀ। ਪੇਰੈਂਟਸ ਦੀ ਜਿਹੜੀ ਕੰਸੈਂਟ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਪੇਰੈਂਟਸ ਦੀ ਕੰਸੈਂਟ ਦੇ ਨਾਲ ਹੀ ਬੱਚੇ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਸਕੂਲ ਵੀ ਜੋ ਗੌਰਮੈਂਟ ਦੀਆਂ ਹਦਾਇਤਾਂ ਨੇ ਉਹ ਬਿਲਕੁਲ ਉਹਨਾਂ ਨੂੰ ਵੀ ਫਾਲੋ ਕਰਨਾ ਪੈਣਾ ਵਾ, ਕਿਉਂਕਿ ਜੇਕਰ ਕੋਈ ਪ੍ਰਾਈਵੇਟ ਸਕੂਲ ਜਿਹੜਾ ਹੈ ਉਹ COVID ਇੰਸਟਰਕਸ਼ਨ ਨੂੰ ਫਾਲੋ ਨਹੀਂ ਕਰਦਾ ਜਾਂ ਗਵਰਨਮੈਂਟ ਵੱਲੋਂ ਦਿੱਤੀਆਂ ਗਈਆਂ SOP ਨੂੰ ਫਾਲੋ ਨਹੀਂ ਕਰਦਾ, ਤਾਂ ਉਹਦੇ ਵਿਰੁੱਧ ਜਿਹੜੀ ਆ ਪਾਬੰਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਇਸ ਵੇਲੇ ਸਕੂਲਾਂ ਦੇ ਵਿੱਚ ਜਿਹੜਾ ਹੈ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਗੌਰਮੈਂਟ ਸਕੂਲਸ ਨੇ ਉਹਨਾਂ ਸਾਰਿਆਂ ਦੇ ਵਿੱਚ ਵੀ ਜਿਹੜਾ ਔਨਲਾਈਨ ਜਿਹੜੀ ਆ ਉਹ ਸਟੱਡੀ ਚੱਲ ਰਹੀ ਆ। ਸਾਡੇ ਸਾਰੇ ਅਧਿਆਪਕ ਔਨਲਾਈਨ ਪੜ੍ਹਾ ਰਹੇ ਹਨ, ਸੋਸ਼ਲ ਮੀਡੀਆ ਰਾਹੀਂ ਪੜ੍ਹਾ ਰਹੇ ਹਨ, ਬਾਕੀ TV ਚੈਨਲ ਰਾਹੀਂ ਵੀ ਬੱਚੇ ਪੜ੍ਹ ਰਹੇ ਹਨ, ਔਰ ਹੋਰ ਵੀ ਜੋ ਵੀ ਮਤਲਬ ਬੱਚੇ ਜਿਹੜੇ ਟੀਚਰਸ ਨੇ ਉਹ ਘਰਾਂ ਤੋਂ ਹੀ ਬੱਚਿਆਂ ਨੂੰ ਜਿਹੜਾ ਗਾਈਡ ਕਰ ਰਹੇ ਨੇ। ਸਕੂਲਾਂ ਦੇ ਵਿੱਚ ਵੀ ਸਟਾਫ ਲੋੜ ਅਨੁਸਾਰ ਜਿਹੜਾ ਹੈ ਉਹ ਪ੍ਰਿੰਸੀਪਲ ਸਾਹਿਬ ਜਿਹੜੇ ਆ ਉਹ ਬੁਲਾ ਰਹੇ ਹਨ। ਉਹ ਉੱਥੋਂ ਹੀ ਜਿਹੜਾ ਔਨਲਾਈਨ ਟੀਚਿੰਗ ਜਿਹੜੀ ਆ ਉਹ ਬਿਲਕੁਲ ਚੱਲ ਰਹੀ ਆ। ਅਜੇ ਵੀ ਜਿਹੜੇ ਅਜੇ ਤੱਕ ਵੀ ਔਨਲਾਈਨ ਟੀਚਿੰਗ ਦਾ ਜਿਹੜਾ ਹੈ ਉਹ ਹੀ ਜਿਹੜਾ ਹੈ ਉਹਦੇ ਨਾਲ ਹੀ ਬੱਚੇ।